मेजर सिंह ईसा महान नेत्रदानी मेंबर सात संगत राजनीतिक सिंह जी दे नमित रखी गई नाम चर्चा ताना मंडी पिंड आदमपुरा नेड़े सलावतपुरा विखे हुई। संगतां दा सलाम वी उस महान इंसान नूं श्रद्धा दे फुल अर्पित कर रहा सी। पेश है एक रिपोर्ट। नहीं कहंदे असीं आ के तुहाडे कोले बैठांगे गल्लां बातां करांगे तां अचानक थोड़े मिंटां बाद ही इह भाणा परत गया। सो ਬਾਈ ਜੀ ਨੇ ਸਾਧ ਸੰਗਤ ਦਾ ਜਿਸ ਤਰ੍ਹਾਂ ਦੁੱਖ ਦਰਦ ਵੰਡਾਇਆ ਉਹ ਸਾਧ ਸੰਗਤ ਛੱਡ ਗਿਆ ਉਹਨਾਂ ਦਾ ਪਿਆਰ ਔਰ ਉਹਨਾਂ ਨੇ ਕੋਈ ਵੀ ਦਰਬਾਰ ਦੇ ਵਿੱਚ ਆਪਣਾ ਦੁੱਖ ਕੋਈ ਕਿਸੇ ਕਿਸਮ ਦੀ ਸਮੱਸਿਆ ਲੈ ਕੇ ਦਰਬਾਰ ਦੇ ਵਿੱਚ ਆਇਆ ਤਾਂ ਉਸਨੂੰ ਹਮੇ ਉਹਦਾ ਸਮਾਧਾਨ ਉਹਦਾ ਹੱਲ ਬਤਾਉਣਾ ਔਰ ਹੋ ਸਕੇ ਤਾਂ ਉਹਦੇ ਵਿੱਚ ਆਪ ਵੀ ਹਾਜ਼ਰ ਹੋ ਕੇ ਉਸਨੂੰ ਦੂਰ ਕਰਨਾ ਔਰ ਨਾਲ ਦੀ ਨਾਲ ਤੁਹਾਨੂੰ ਉਹਨਾਂ ਦੇ ਜੋ ਵੱਖ ਵੱਖ ਆਪਣੇ ਸਾਧ ਸੰਗਤ ਨਾਲ ਵੱਖ ਵੱਖ ਪ੍ਰੇਮੀਆਂ ਨਾਲ ਅਲੱਗ ਅਲੱਗ ਜਿਸ ਤਰ੍ਹਾਂ ਸਾਧ ਸੰਗਤ ਰਾਜਨੀਤਿਕ ਬੈਂਕ ਆ ਮੈਂ ਉਹਨਾਂ ਦੇ ਨਾਲ ਪ੍ਰੇਮੀ ਸਰਿੰਦਰ ਜਲਾਲ ਪ੍ਰੇਮੀ ਸਰਿੰਦਰ ਦਸਾਈ ਤੂੰ ਭੁੱਲਣ ਹਾਰੇ ਉਤੇ ਮੇਰੇ ਕਮਾਈ ਤੂੰ ਜੀ ਤਾਤਾ ਬਖਸ਼ਣ ਹਾਰ ਮੇਰਾ ਦਸਾਈ ਤੂੰ ਹਾਰੇ ਹੋਤੇ ਮੇਰੇ ਕਮਾਈ ਤੂੰ ਜੀ ਤੂੰ ਸਭ ਦੁਨੀਆ ਦਾ ਬਾਲੀ ਕੋਈ ਜਗ੍ਹਾ ਨ ਤੂੰ ਖਾਲੀ ਸਭ ਤੇਰੀ ਹੈ ਫੁੱਲਵਾੜੀ ਤੇ ਤੂੰ ਹੈ ਇਸ ਦਾ ਮਾਲੀ ਮਿੱਠੇ ਫਲ ਲਾਈ ਤੂੰ ਦਾਤਾ ਬਖਸ਼ਣ ਹਾਰ ਮੇਰਾ ਦਾ ਸਾਈ ਤੂੰ ਜੀ ਜਾਂਦੀ ਮੇਰੀ ਕਿਉਂ ਦਰ ਦਰ ਤੇ ਮਹਿਰੁੱਲਾ ਜੇ ਰਹਿਮਤ ਹੋ ਜਾਏ ਤੇਰੀ ਮਨ ਤਾਰ ਮੇਰਾ ਦਾ ਸਾਈ ਤੂੰ ਜੀ ਚੋਰ ਲੁਟੇਰੇ ਜੀ ਮੈਨੂੰ ਹਰ ਦਮ ਕਰ ਦੇ ਤੰਗਾ ਨਾ ਮੈਨੂੰ ਠਗਾਈ ਤੂੰ ਤਾ ਤਬ ਕਿਸ਼ਨ ਹਾਰ ਮੇਰਾ ਖਸਾਈ ਤੂੰ ਜੀ ਕਹਿਗੇ ਮਨ ਜੀ ਤੈਨੂੰ ਤੋਰੇ ਮੈਂ ਸਮਝਾਈ ਤੂੰ ਹਾਰ ਮੇਰਾ ਦਸਾਈ ਤੂੰ ਜੀ ਆਇਆ 84 ਜੀ ਬਖਸ਼ਣ ਹਾਰ ਮੈਂ
सतगुरु तेरे अस ओ बंदे जगत सिराए छट जाना ओ जदो बाना आ गया बंदा बन के फेर नहीं आना फेर रवाना हो गया हो बंदे राम दा नाम धिया छड दे झूठे जग दे टंदे हरि नाम गुण गा राम दा नाम धिया हो बंदे सच्चा लाहा खड़ सकता है परमात्मा का नाम जपन तो बिना ना तो चौरासी का चक्कर मुक सकता है अते ना ही जमदूतां दा भय दूर हुंदा है। नाम जो एक बहुत ही दुर्लभ वस्तु है बख्शिश रूप विच पूरे गुरु पासों ही मिलती है इसलिए इस उत्तम दात नूं पा के अपने जीवन नूं सफल करो। इस अनमोल जन्म नूं बेअर्थ नहीं गोना चाहिदा सगों मालक दा भजन करके इस नूं लेखे विच लाओ। जो धन पदार्थ आदि सानू मालक वालों दात दे तौर ते मिले हन उन्हां नूं मालक दी साध संगत यानी मालक दे लेखे ही लाउणा चाहिदा है तां ही ओह सुफला हो सकदे हन। इस प्रथाए स्वामी जी महाराज फरमाउंदे हन जिंदगी वही सफल है जो सतगुरु के लेखे नाम जपने में लगे धन वही सफल है जो सतगुरु या साध संगत की सेवा में लगे लड़के बाले या कुटुंब इसके वही हैं जो इसका परमार्थ में संग देवे। संसार की प्रीत कूड़ी है एक कसुंबे दे फुल दी तरह है। इलाके दीआं महान हस्तियां पंजाब दे विचों दूर दराडे तो भी साध संगत जिवें जिवें उन्हां दे नाल किसे दे संबंध सन चल के अज उन्हां नूं श्रद्धा दे फुल पेट करन वास्ते आई है। सो बहुत सारे बुलारे अज इत्थे उन्हां नूं श्रद्धा दे फुल भेट करनगे। ओह इक ऐसी महान शख्सियत सन जिन्हां ने सानूं बाप दा प्यार भी दिता भरा दा प्यार भी दिता दोस्तां मित्रां दा प्यार भी दिता। तन तन सतगुरु तेरा ही आसरा शहनशाह वाली दो जान दी साजी नवाजी प्यारी साध संगत जी तकरीबन
ਬੁਲਾਰਿਆਂ ਨੇ ਤਕਰੀਬਨ ਮੈਥੋਂ ਪਹਿਲਾਂ ਬਾਈ ਜੀ ਦੀ ਬਾਬਤ ਬਹੁਤ ਕੁਛ ਦੱਸਿਆ, ਪਰ ਇਹਨਾਂ ਦੱਸਣ ਦੇ ਬਾਵਜੂਦ ਵੀ ਤਕਰੀਬਨ ਤੁਸੀਂ ਸਾਰੀ ਸਾਹ ਸੰਗਤੀ ਪੰਜਾਬ ਦਾ ਕੋਈ ਐਸਾ ਕੋਣਾ ਨਹੀਂ ਕਿ ਜਿੱਥੇ ਬਾਈ ਜੀ ਹੋਰਾਂ ਦੇ ਜੀਵਨ ਦੀ ਬਾਬਤ ਕਿਸੇ ਨੂੰ ਪਤਾ ਨਾ ਹੋਵੇ। ਮੈਂ ਸਿਰਫ ਇੱਕ ਦੋ ਸ਼ਬਦ ਅਜੇ ਕਹਿਣਾ ਚਾਹੁੰਦਾ ਜੋ ਮੇਰੇ ਦਿਲ ਦੇ ਅੰਦਰ। ਬੰਦਾ ਜੀਵਨ ਦੇ ਵਿੱਚ ਕੰਮ ਜ਼ਰੂਰੀ ਕਰ ਜਾਵੇ, ਫਿਰ ਭਵੇਂ ਅਗਲੇ ਹੀ ਪਲ ਤੁਰ ਜਾਵੇ। ਸਰਦਾਰ ਮੇਜਰ ਸਿੰਘ ਇੰਸਾ ਨੇ ਜ਼ਰੂਰੀ ਕੰਮ ਜਾਣੀ ਪਰਮਾਤਮਾ ਦਾ ਨਾਮ ਜਪਣਾ ਸਿਰਫ ਇਕੱਲਿਆਂ ਨੇ ਨਹੀਂ ਕੀਤਾ, ਸਮੁੱਚੇ ਪਰਿਵਾਰ ਨੂੰ, ਸਮੁੱਚੇ ਰਿਸ਼ਤੇਦਾਰਾਂ ਨੂੰ ਇਸ ਸੱਚ ਦੇ ਮਾਰਗ ਦੇ ਨਾਲ ਜੋੜਿਆ। ਮੈਂ ਬੇਨਤੀ ਕਰਾਂਗਾ ਅਮਰਜੀਤ ਸਿੰਘ 25 ਮੈਂਬਰ ਹਰਿਆਣਾ, ਉਹ ਆਉਣ ਤੇ ਆ ਕੇ ਆਪਣੇ ਵਿਚਾਰ ਰੱਖਣ। ਹਾਕਮ ਸਿੰਘ ਜੀ ਗੱਲ ਕਰ ਰਹੇ ਸਨ ਕਿ ਉਹ ਨੋਹਾਂ ਨੂੰ ਧੀਆਂ ਸਮਝਦੇ ਨੇ। ਇੱਕ ਵਾਰ ਇਸ ਤਰ੍ਹਾਂ ਹੀ ਅਸੀਂ ਇਕੱਠੇ ਸਾਰੇ ਕਿਤੇ ਕਿਸੇ ਲੜਕੀ ਦਾ ਹੀ ਮਾਮਲਾ ਸੀ, ਉਹਦੇ ਰਾਜੀਨਾਮੇ ਵਾਸਤੇ ਉੱਥੇ ਪਹੁੰਚੇ ਹੋਏ ਸਾਂ। ਉਹਨਾਂ ਨਾਲ ਵਿਚਾਰ ਚਰਚਾ ਕਾਫੀ ਚੱਲ ਰਹੀ ਸੀ, ਉਹ ਲੜਕੀ ਸਾਈਡ ਤੇ ਖੜੀ ਸਹੁਰੇ ਘਰ ਦੇ ਵਿੱਚ ਹੀ ਰੋ ਰਹੀ ਸੀ। ਤੇ ਵਾਕਿਆ ਹੀ ਧੰਨ ਧੰਨ ਸਤਿਗੁਰੂ ਤੇਰੇ ਆਸਰਾ। ਅੱਜ ਸਾਰੇ ਹੀ ਅਸੀਂ ਭੈਣ ਭਾਈ ਜਿੰਨੇ ਵੀ ਇਕੱਤਰ ਹੋਏ ਹਾਂ, ਸੱਚਖੰਡ ਵਾਸੀ ਨੇਤਰਦਾਨੀ ਭਾਈ ਮੇਜਰ ਸਿੰਘ ਦੇ ਸਾਡੇ ਤੋਂ ਵਿਛੜਨ ਤੇ ਉਸ ਵਿਛੜੀ ਹੋਈ ਰੂਹ ਨੂੰ ਸ਼ਰਧਾਂਜਲੀ ਦੇਣ ਲਈ, ਦੁੱਖ ਮਨਾਉਣ ਲਈ ਸਾਰੇ ਸਮੂਹ ਦੇ ਰੂਪ ਚ ਸਾਰੇ ਆਏ ਹੋਏ ਹਾਂ। ਜਿੰਨਾ ਜਿੰਨਾ ਕਿਸੇ ਦਾ ਸੰਬੰਧ ਹੈ, ਜਿੰਨਾ ਜਿੰਨਾ ਕਿਸੇ ਦਾ ਪਿਆਰ ਹੈ, ਉਹਨਾਂ ਨਾਲ ਪਰਿਵਾਰ ਨਾਲ ਸਾਰੇ ਆਪੋ ਆਪਣੀਆਂ ਭਾਵਨਾਵਾਂ ਸਮੋਈ ਬੈਠੇ ਹਨ। ਹਰ ਇਨਸਾਨ ਕੋਈ ਵੀ ਸੰਸਾਰ ਤੇ ਆਉਂਦਾ ਗ੍ਰਿਸ਼ਟ ਜੀਵਨ ਅਖਤਿਆਰ ਕਰਦਾ ਹੈ। ਹਰ ਸਾਡੇ ਸਾਰਿਆਂ ਲਈ ਬਹੁਤ ਹੀ ਅਦਬ ਤੇ ਸਤਿਕਾਰ ਦੇ ਕਾਬਲ ਸਰਦਾਰ ਮੇਜਰ ਸਿੰਘ ਜੀ, ਉਹਨਾਂ ਨੂੰ ਉਹਨਾਂ ਦੀ ਪਵਿੱਤਰ ਯਾਦ ਵਿੱਚ ਜੁੜ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਉਸ ਅਕਾਲ ਪੁਰਖ ਪਰਮਾਤਮਾ ਦੁਆਰਾ ਰਚੀ ਕੁਦਰਤ ਦਾ ਨਿਜ਼ਮ ਹੈ ਕਿ ਆਦ ਤੇ ਅੰਤ, ਖੁਸ਼ੀ ਤੇ ਗਮੀ, ਸੁੱਖ ਤੇ ਦੁੱਖ, ਦਿਨ ਤੇ ਰਾਤ, ਸਫਲਤਾ ਤੇ ਅਸਫਲਤਾ। ਚਾਚਾ ਜੀ ਸਰਦਾਰ ਮੇਜਰ ਸਿੰਘ ਜੀ ਹਿੰਸਾ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਉਹਨਾਂ ਦੇ ਦੋਨਾਂ ਭਾਈਆਂ ਨਾਲ, ਉਹਨਾਂ ਦੇ ਬੇਟਿਆਂ ਨਾਲ, ਭਤੀਜਿਆਂ ਨਾਲ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਪਾਂ ਇਕੱਤਰ ਹੋਏ ਹਾਂ। ਸਰਦਾਰ ਮੇਜਰ ਸਿੰਘ ਦਾ ਪਰਿਵਾਰ, ਸਰਦਾਰ ਜੋਰਾ ਸਿੰਘ ਦਾ ਪਰਿਵਾਰ ਇੱਕ ਨਾਮਵਾਰ ਪਰਿਵਾਰ ਹੈ ਪੰਜਾਬ ਦੇ ਵਿੱਚ ਹੀ, ਹਿੰਦੁਸਤਾਨ ਦੇ ਵਿੱਚ, ਜਿਹਨੂੰ ਸਾਰੀ ਦੁਨੀਆਂ ਜਾਣਦੀ ਹੈ, ਬਾਹਰ ਕੈਨੇਡਾ ਅਮੈਰੀਕਾ ਵਾਲੇ ਵੀ ਜਾਣਦੇ ਹੈ ਕਿ ਕਿਹੋ ਜਿਹਾ ਪਰਿਵਾਰ ਹੈ। ਮੇਰਾ ਇਸ ਪਰਿਵਾਰ ਨਾਲ 1975 ਦਾ ਵਾਹ ਪਿਆ ਹੈ, ਕਿਉਂਕਿ ਅੱਜ ਦੀ ਦੁਕਾਨ ਨੇ ਹਾਦਸਾ ਵਾਲੀ ਕੀਤੀ ਸੀ 1975 ਚ, ਉਦੋਂ ਦਾ ਮੇਰੇ ਸਤਿਕਾਰ ਜੋ ਦੋਨਾਂ ਚਾਚਾ ਜੀ ਨਾਲ ਬਹੁਤ ਹੀ ਪਿਆਰ ਆ ਆਪਣੇ ਪੁੱਤਰਾਂ ਵਾਂਗੂ, ਜਿਵੇਂ ਆਪਣੇ ਬੇਟਿਆਂ ਨੇ ਪਿਆਰ ਕਰਦੇ ਉਵੇਂ ਮੇਰੇ ਨਾਲ ਪਿਆਰ ਕਰਦੇ ਸੀ। ਤੇ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਸਰਦਾਰ ਮੇਜਰ ਸਿੰਘ ਵਰਗਾ ਇਨਸਾਨ ਨਾ ਤਾਂ ਕੋਈ ਜੰਮਿਆ ਤੇ ਨਾ ਕੋਈ ਜੰਮ ਸਕੇ, ਜਿਹੜਾ ਇਨਸਾਨ ਹਰੇਕ। ਅੱਜ ਅਸੀਂ ਸਾਰੇ ਹੀ ਉਸ ਮਹਾਨ ਹਸਤੀ, ਪਵਿੱਤਰ ਰੂਹ ਸਰਦਾਰ ਮੇਜਰ ਸਿੰਘ ਜੀ, ਜੋ ਸਾਡੇ ਰਾਜਨੀਤਿਕ ਵਿੰਗ ਦੇ ਡੇਰਾ ਸੱਚਾ ਸੌਦਾ ਸਰਸਾ ਦੀ ਕਮੇਟੀ ਦੇ ਵਿੱਚ ਸੇਵਾ ਕਰਦੇ ਸਨ, ਔਰ ਇਸ ਤੋਂ ਪਹਿਲਾਂ ਬੁਲਾਰਿਆਂ ਨੇ ਬਹੁਤ ਕੁਛ ਉਹਨਾਂ ਦੇ ਜੀਵਨ ਬਾਰੇ ਦੱਸਤਾ, ਪਰ ਮੈਂ ਸਿਰਫ ਇੱਕ ਗੱਲ ਹੀ ਦੱਸੂਗਾ ਕਿ ਜੋ ਉਹਨਾਂ ਕੋਲ ਬਹੁਤ ਵੱਡਾ ਗੁਣ ਸੀ ਉਹ ਹਰ ਇੱਕ ਇਨਸਾਨ ਕੋਲ ਨਹੀਂ ਸੀ। ਜਦ ਵੀ ਕਿਤੇ ਉਹ ਸੰਗਤ ਦੇ ਇਕੱਠ ਦੇ ਵਿੱਚ ਬੋਲਦੇ ਸਨ ਜਾਂ ਸੰਗਤ ਦੇ ਵਿੱਚ ਗੱਲ ਕਰਦੇ ਸਨ ਤਾਂ ਆਪਣੀ ਕਲਾ ਦੇ ਨਾਲ ਉਹ ਦੂਸਰਿਆਂ ਨੂੰ ਹਸਾ ਦਿੰਦੇ ਸਨ। ਇਹ ਬਹੁਤ ਵੱਡਾ ਗੁਣ ਸੀ, ਆਪ ਹੱਸਦੇ ਨਹੀਂ ਸੀ ਪਰ ਐਸੀ ਗੱਲ ਕਰਕੇ ਉਹ ਸਭ ਨੂੰ ਹਸਾ ਦਿੰਦੇ ਸੀ, ਖੁਸ਼ ਕਰ ਦਿੰਦੇ ਸੀ, ਔਰ ਦੁਨੀਆਦਾਰੀ ਦੇ ਵਿੱਚ ਇੱਕ ਪਕਸ਼ੀ ਦੀ ਤਰ੍ਹਾਂ ਰੂਹਾਨੀਅਤ ਦੇ ਵਿੱਚ ਔਰ ਦੁਨੀਆਦਾਰੀ ਦੇ ਵਿੱਚ ਉਹ ਦੋਨੇ ਫੰਗਾਂ 'ਤੇ ਬਰਾਬਰ ਉੱਡ ਰਹੇ ਸਨ। ਆਪਣੇ ਬੱਚਿਆਂ ਦਾ